ਸਾਊਥ ਏਸ਼ੀਅਨ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੇ ਦੂਜੇ ਦਿਨ ਮਿਸੀਸਾਗਾ ਕਨਵੈਨਸ਼ਨ ਸੈਂਟਰ ਵਿੱਚ ਗਾਲਾ ਨਾਈਟ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ 500 ਤੋਂ ਵੱਧ ਲੋਕਾਂ ਵੱਲੋਂ ਸ਼ਿਰਕਤ ਕੀਤੀ ਗਈ ਹੈ। ਇਸ ਵਾਰ ਇਸ ਫਿਲਮ ਫੈਸਟੀਵਲ ਵਿੱਚ 120 ਤੋਂ ਜ਼ਿਆਦਾ ਫਿਲਮਾਂ ਅਤੇ 40 ਦੇ ਕਰੀਬ ਇਵੈਂਟ ਵੇਖਣ ਨੂੰ ਮਿਲਣਗੇ। ਫਿਲਮਾਂ ਦੇ ਐਕਟਰ, ਡਾਇਰੈਕਟਰ, ਪ੍ਰੋਡਿਊਸਰ ਵੱਲੋਂ ਵੀ ਇਸ ਪ੍ਰੋਗਰਾਮ ਵਿੱਚ ਹਾਜ਼ਰੀ ਭਰੀ ਗਈ ਹੈ ਤੇ ਕਈ ਪੰਜਾਬੀ ਸਿੰਗਰ ਜਿਨ੍ਹਾਂ ਵਿੱਚ ਦੀਪ ਜਾਂਡੂ, ਕੁਲਰਾਜ ਰੰਧਾਵਾ ਦੇ ਨਾਲ ਗੱਲਬਾਤ ਕੀਤੀ ਗਈ ਹੈ। ਦੱਸਦੇ ਕਿ ਇਸ ਮੌਕੇ ਫਿਲਮ ਅਦਾਕਾਰ ਸਾਬਨਾ ਆਜ਼ਮੀ ਅਤੇ ਜਾਵੇਦ ਅਖਤਰ ਨੇ ਵੀ ਆਪਣੀ ਹਾਜ਼ਰੀ ਭਰੀ ਹੈ। ਆਈਫਸਾ ਜਿਹੜਾ ਇਹਨਾਂ ਫਾਰਮੈਟ ਹੈ ਗਿੱਲ ਸਾਹਿਬ ਨੇ ਕੀਤਾ, ਇਟਸ ਐਬਸੋਲੂਟਲੀ ਅਮੇਜ਼ਿੰਗ ਸਾਡੀ ਕਮਿਊਨਿਟੀ ਤੇ ਫਿਲਮ ਮੇਕਰਸ ਲਈ, ਆਰਟਿਸਟ ਲਈ, ਕਿਉਂਕਿ ਜੇ ਇਦਾਂ ਦਾ ਫਾਰਮੈਟ ਇੱਥੇ ਨਾ ਹੁੰਦਾ, ਜਿਹੜੇ ਬਾਕੀ ਫਿਲਮ ਮੇਕਰਸ ਆ ਇੰਡੀਆ ਚੋਂ, ਇੱਥੋਂ ਨਾਰਥ ਅਮਰੀਕਾ ਚੋਂ, ਉਹਨਾਂ ਦਾ ਪਲੇਟਫਾਰਮ ਕਿਤੇ ਨਹੀਂ ਸੀ ਹੋ ਸਕਦਾ, ਕਿਉਂਕਿ ਜੇ ਇਦਾਂ ਦਾ ਪ੍ਰੋਗਰਾਮ ਨਾ ਹੁੰਦੇ ਉਹਨਾਂ ਦਾ ਕੋਈ ਆਊਟਲੈਟ ਨਹੀਂ ਹੁੰਦਾ। ਕਿਉਂਕਿ ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਇਹ 6ਵੀਂ ਫਿਲਮ ਹੈ, ਤਾਂ ਮੋਸਟਲੀ ਅਸੀਂ ਇੰਗਲਿਸ਼ ਹਾਲੀਵੁੱਡ ਫਿਲਮਸ ਬਣਾਉਂਦੇ ਹਾਂ। ਮੈਂ ਐਕਟ ਵੀ ਕਰਦਾ, ਸਾਰੀ ਦੁਨੀਆ 'ਚ ਵਿਕਦੀਆਂ ਉਹ ਫਿਲਮਸ 60, 70, 80 ਮੁਲਕਾਂ 'ਚ। ਪਰ ਇਹ ਪਹਿਲੀ ਵਾਰੀ ਮੇਰਾ ਦੋਸਤ, ਮੇਰਾ ਭਰਾ, ਮੇਰਾ ਬਿਜ਼ਨਸ ਪਾਰਟਨਰ, ਹਾਈ ਸਕੂਲ ਦਾ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ, ਉਹ ਕਹਿੰਦਾ ਸੀ ਮੈਂ ਤੇਰੀ ਸਟੋਰੀ ਦੱਸਣੀ ਚਾਹੁੰਦਾ, ਕਿਉਂਕਿ ਅਸੀਂ 1974 ਦੇ ਕੈਨੇਡਾ ਆਏ ਹਾਂ ਇੱਥੇ ਜੀ। ਸੋ ਜੋ ਕੁਛ ਸਾਡੇ ਨਾਲ ਹੋਇਆ, ਕਿੱਦਾਂ ਗੋਰੇ ਸਾਨੂੰ ਕੁੱਟਦੇ ਹੁੰਦੇ ਸੀ, ਕਿੱਦਾਂ ਸਾਡੀਆਂ ਵਿੰਡੋਜ਼ ਤੋੜਦੇ ਹੁੰਦੇ ਸੀ, ਤਾਂ ਕਿੱਦਾਂ ਮੈਂ ਉੱਪਰ ਚੜ੍ਹਿਆ, ਕਿਉਂਕਿ ਮੈਂ ਪਹਿਲਾ ਪੰਜਾਬੀ ਮੁੰਡਾ ਸੀ ਜਿਹੜਾ ਪ੍ਰੋਫੈਸ਼ਨਲ ਫੁੱਟਬਾਲ ਕੈਨੇਡਾ 'ਚ ਖੇਡਣ ਲੱਗਾ, ਪ੍ਰੋਫੈਸ਼ਨਲ ਬਾਕਸਰ ਵੀ ਰਿਹਾ, ਮੈਂ ਡਿੱਗਿਆ ਵੀ ਬਹੁਤ ਜ਼ਿੰਦਗੀ 'ਚ। ਸੋ ਉਹ ਕਹਿੰਦਾ ਮੈਂ ਤੇਰੀ ਕਹਾਣੀ ਦੱਸਣੀ ਚਾਹੁੰਦਾ, ਤੂੰ ਕਿੱਦਾਂ, ਤੇਰੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਤੈਨੂੰ ਉੱਪਰ ਚੱਕਦੀ ਰਹੀ। ਤਾਂ ਹੁਣ ਇਸ ਵੇਲੇ ਗੁਰੂਆਂ ਦੀ ਤੇ ਸ਼ਹੀਦਾਂ ਦੀ ਇੰਨੀ ਮਿਹਰ ਹੈ, ਉਹ ਅੜਾ ਰਹੇ ਆ। ਸੋ ਇਹ ਸਟੋਰੀ ਆ, ਉਹ ਮੈਂ ਕਿੱਦਾਂ ਡਿੱਗਦਾ ਰਿਹਾ ਆਪਣੀ ਕਮਿਊਨਿਟੀ ਦੇ ਵਿੱਚ, ਤਾਂ ਕਿੱਦਾਂ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਉੱਪਰ ਆ ਰਹੇ ਆ। ਡਾਕੂ ਡਰਾਮਾ ਹੈ ਐਨਾਟਮੀ ਆਫ ਦ ਵਾਰੀਅਰ, ਸੋਲਡ ਆਊਟ। ਪਹਿਲਾ ਥੀਏਟਰ ਉਹਨਾਂ ਨੇ ਦਿੱਤਾ ਸਾਨੂੰ ਰਾਈਟ ਅਵੇ 2 ਘੰਟਿਆਂ 'ਚ ਸੋਲਡ ਆਊਟ, ਸੋ 2 ਦਿਨਾਂ 'ਚ ਸੋਲਡ ਆਊਟ ਹੋ ਗਿਆ। ਫਿਰ ਅਸੀਂ ਗਿੱਲ ਸਾਹਿਬ ਨੂੰ ਕਿਹਾ ਪਲੀਜ਼ ਵੱਡਾ ਥੀਏਟਰ ਦਿਓ, ਤੇ ਮਸੀ ਉਹਨਾਂ ਨੇ ਵੱਡਾ ਥੀਏਟਰ ਲਿਆਂਦਾ, ਉਹ ਵੀ ਸੋਲਡ ਆਊਟ ਹੋ ਗਿਆ। ਸੋ ਅਸੀਂ ਉਹਨਾਂ ਨੇ ਕਿਹਾ ਸਾਨੂੰ ਹੋਰ ਵੀ ਵੱਡਾ ਦਿਓ, ਕਿਉਂ ਹੋਰ ਵੀ ਬੰਦੇ ਦੇਖਣਾ ਚਾਹੁੰਦੇ ਆ। ਸੋ ਅਨਫੋਰਚੂਨੇਟਲੀ ਬਹੁਤਿਆਂ ਨੂੰ ਸਮਾਂ ਨਹੀਂ ਹੋਣਾ ਦੇਖਣ ਦਾ, ਕਿਉਂਕਿ ਵੀਰ ਅਨਫੋਰਚੂਨੇਟਲੀ ਸੋਲਡ ਆਊਟ। ਬਟ ਵੀਰ ਹੋਪਿੰਗ ਇਹ ਜਿਹੜੀ ਐਨਾਟਮੀ ਆਫ ਦ ਵਾਰੀਅਰ ਫਿਲਮਸ ਹੈ, ਸਾਰੇ ਇਹਦੀ ਚਰਚਾ ਕਰਨਗੇ, ਸੋ ਅਗਲੇ ਫੈਸਟੀਵਲ 'ਤੇ ਜਾ ਕੇ ਦੇਖਣਗੇ। Filmmaker, I have a film called The Haunted Addict at this year's festival, and it's a film about trauma, mental illness, and ghosts. So that's it, and I'm coming here. I've been coming to this festival since day one, since they first started, and I'm glad we're back here again after the pandemic. IFSA जाके मैंने बहुत बढ़िया लग रहा है आज, because it's a brilliant festival which has come back again after 2 years of break with COVID. लेकिन 22 countries तो ये टैलेंट इंक्लूड किया जा रहा है। सिर्फ पंजाबी हिंदी सिनेमा नहीं है, but a lot of other languages which have been included in the festival, which is a brilliant platform to see new talent, new writers, new directors। opportunity मिलती है audience ਨੂੰ ਵੀ ਦੇਖਣ ਦੀ ਕਿ ਕਿਹੜਾ ਨਵਾਂ ਟੈਲੈਂਟ ਮਾਰਕੀਟ 'ਚ ਆ ਰਿਹਾ ਹੈ। and it's not only superstars people want to watch, but also newcomers, who bring in really nice talent and nice scripts. So I'm wishing them all the very best. So COVID ने जी थोड़ा जा imbalance करता, but there's this film which is going to be released of mine, which was with Jimmy Shergill. ਉਹਦਾ ਨਾਂ ਹੈ ਤੂੰ ਹੋਵੇ ਮੈਂ ਹੋਵਾਂ, ਜਿਹੜੀ ਜਲਦੀ ਆਊਗੀ। There's another film which I'm shooting now with Roshan Prince, which will be shot next month. Hindi ਦੇ 2-3 projects ਨੇ, which is on the OTT platform, which should be rolling by the end of this year. So it's looking very promising, very interesting. ਤੇ ਮੈਨੂੰ ਤਾਂ ਹਮੇਸ਼ਾ ਖੁਆਇਸ਼ ਰਹਿੰਦੀ ਹੈ ਕਿ ਮੈਨੂੰ ਵਧੀਆ ਸਕ੍ਰਿਪਟਸ ਮਿਲਣ, ਵਧੀਆ ਫਿਲਮਾਂ ਜਿਹੜੀ ਮੈਂ ਕਰ ਸਕਾਂ, ਬਿਕੋਜ਼ ਮੇਰੀ ਜਿਹੜੀ ਫੈਨਸ ਹੈ, ਮੇਰੀ ਆਡੀਅנס, ਉਹ ਹਮੇਸ਼ਾ ਇੱਕ ਸਰਟਨ ਸਟੈਂਡਰਡ ਐਕਸਪੈਕਟ ਕਰਦੇ ਆ ਮੇਰੇ ਤੋਂ, for all the performances. So I look forward and I hope that I can bring in the best for them. I think ਜਿਹੜਾ ਆਰਟ ਹੈ, ਜਿਹੜਾ ਫਿਲਮ ਮੇਕਿੰਗ ਹੈ, ਉਹਦੇ ਵਿੱਚ ਜਿੰਨਾ ਅਸੀਂ ਪੋਲੀਟਿਕਸ ਲੈ ਕੇ ਆਵਾਂਗੇ ਉਨੀ ਅਸੀਂ ਕੰਟਰੋਵਰਸੀ ਕ੍ਰੀਏਟ ਕਰਦੇ ਹਾਂ। ਬਟ ਐਸੀ ਕੋਈ ਗੱਲ ਨਹੀਂ, ਕਿਉਂਕਿ ਜਦੋਂ ਇੱਕ ਫਿਲਮ ਮੇਕਰ ਆਪਣੀ ਇੱਕ ਫਿਲਮ ਬਣਾਉਂਦਾ ਆ, ਉਹ ਕਦੀ ਇਹ ਨਹੀਂ ਸੋਚ ਕੇ ਬਣਾਉਂਦਾ ਕਿ ਇਹ ਕੀ ਕੰਟਰੋਵਰਸੀ ਕ੍ਰੀਏਟ ਕਰੂਗੀ, ਜਾਂ ਇਹ ਚੱਲੂਗੀ, ਜਾਂ ਲੋਕੀ ਵਾਵਾ ਕਰਨਗੇ, ਜਾਂ ਕੁਝ ਹੋਰ ਕਰਨਗੇ ਫਿਲਮ ਨੂੰ ਵੇਖ ਕੇ।
So art should not be mixed with politics, and that's my belief. Because ਉਹ ਕਿਤੇ ਨਾ ਕਿਤੇ ਇੱਕ ਕਰਪਟ ਕਰ ਦਿੰਦੀ ਹੈ ਫਿਲਮ ਮੇਕਿੰਗ ਪ੍ਰੋਸੈਸ ਨੂੰ। ਫਿਲਹਾਲ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਕਿ ਲਾਲ ਸਿੰਘ ਚੱਡਾ ਦੀ ਕੰਟਰੋਵਰਸੀ ਹੋਈ, I think it's a film, it's a script. Audience ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਕੀ ਕੰਟਰੋਵਰਸੀ ਹੈ, ਕੌਣ ਆਰਟਿਸਟ, ਕੀ ਉਹਦਾ ਰਿਲੀਜਨ ਹੈ ਜਾਂ ਕੀ ਉਹਦਾ ਮਜ਼ਹਬ ਹੈਗਾ। ਅਸੀਂ ਇੱਕ ਫਿਲਮ ਐਂਟਰਟੇਨਮੈਂਟ ਵਾਸਤੇ ਵੇਖਣ ਜਾਂਦੇ ਹਾਂ ਥੀਏਟਰਸ 'ਚ, ਆਪਣੀ ਫੈਮਿਲੀ ਨੂੰ ਲੈ ਕੇ ਜਾਂਦੇ ਹਾਂ, ਇੱਕ ਕੋਈ ਮੈਸੇਜ ਅਸੀਂ ਲੈਣ ਜਾਂਦੇ ਹਾਂ। So I think as an audience it's our responsibility also to go and watch the cinema with a clear mind, with an open mind. ਇਸ ਕੰਟਰੋਵਰਸੀਆਂ 'ਚ ਅਸੀਂ ਨਾ ਪਈਏ ਜਾਂ ਪੋਲੀਟਿਕਸ 'ਚ ਅਸੀਂ ਨਾ ਪਈਏ ਕਿ ਇਹ ਐਕਟਰ ਦਾ ਮਜ਼ਹਬ ਕੀ ਹੈ ਜਾਂ ਇਸਨੇ ਕੀ ਕਿਹਾ ਸੀ ਕਿ ਕੀ ਨਹੀਂ ਕਿਹਾ ਸੀਗਾ। ਇਟਸ ਅ ਪਿਓਰਲੀ ਐਂਟਰਟੇਨਮੈਂਟ ਐਂਡ ਇਟਸ ਨਾਟ ਅਬਾਊਟ ਜਸਟ ਵਨ ਐਕਟਰ ਡੂਇੰਗ ਦ ਫਿਲਮ। ਕਿੰਨੇ ਕਰੂ ਉਹਦੇ 'ਚ ਇਨਵੋਲਵਡ ਹੁੰਦਾ ਹੈ, ਕਿੰਨੇ ਲੋਕੀ ਉਸ ਪ੍ਰੋਜੈਕਟ 'ਚ ਇਨਵੋਲਵਡ ਹੁੰਦੇ ਆ, ਉਹਨਾਂ ਦੀ ਮਿਹਨਤ ਅਸੀਂ ਕਦੀ ਵੇਖਦੇ ਨਹੀਂ ਹੈ ਅਤੇ ਅਸੀਂ ਇੱਕ ਬੰਦੇ ਪਿੱਛੇ ਸਾਰਾ ਪ੍ਰੋਜੈਕਟ ਨੂੰ we start accusing that project. So I believe that it should not be impacted. So ਸਿੱਧੂ ਮੂਸੇਵਾਲਾ ਜੀ ਮੇਰੇ ਜਾਣਕਾਰ ਸੀਗੇ, ਘਰ ਵੀ ਆਉਂਦੇ ਸੀਗੇ, ਬਹੁਤ ਵਧੀਆ ਸੀ ਬਿਕੋਜ਼ ਉਹਨਾਂ 'ਚ ਜਿਹੜਾ ਜੋਸ਼ ਸੀਗਾ, ਇੱਕ ਨਵਾਂ ਟੈਲੈਂਟ ਸੀਗਾ ਉਹਨਾਂ 'ਚ, ਉਹ ਯੂਥ ਨੂੰ ਇੱਕ ਸਰਟਨ ਡਾਇਮੈਂਸ਼ਨ ਦਿੱਤੀ ਹੈ। ਕਿਉਂਕਿ ਬਹੁਤ ਸਮੇਂ ਤੋਂ ਅਸੀਂ ਐਸਾ ਕੋਈ ਸਟਾਰ ਨਹੀਂ ਦੇਖਿਆ ਜਿਹੜਾ ਆਪ ਸੈਲਫ ਮੇਡ ਹੋਵੇ ਅਤੇ ਇੱਕ ਅਲੱਗ ਹੀ ਵੱਖਰੀ ਉਹਨਾਂ ਦੀ ਇੱਕ ਸੋਚ ਹੋਵੇ। ਬਹੁਤ ਅਨਫੋਰਚੂਨੇਟ ਹੈ ਕਿ ਉਹਨਾਂ ਨੂੰ ਬਹੁਤ ਹੀ ਮਤਲਬ अर्ਲੀ ਆਪਣੀ ਲਾਈਫ 'ਚ ਇਸ ਤਰ੍ਹਾਂ ਦਾ ਹਾਦਸਾ ਹੋਇਆ ਅਤੇ ਉਹ ਸਾਡੇ ਵਿੱਚ ਨਹੀਂ ਹੈਗੇ ਹੈ। ਐਂਡ ਬਹੁਤ ਹੀ ਸੈਡ ਚੀਜ਼ ਹੈ ਬਿਕੋਜ਼ ਜੇ ਕਲਾਕਾਰ ਨੂੰ ਇੱਕ ਇਸ ਤਰ੍ਹਾਂ ਦੇਖਿਆ ਜਾਵੇ ਕਿ ਇਨਫਲੂਐਂਸ ਹੈ ਗੈਂਗਸ ਦਾ ਜਾਂ ਇਨਫਲੂਐਂਸ ਹੈ, ਇਹ ਡਿਸਕਰੇਜਮੈਂਟ ਹੈ ਕਿਤੇ ਨਾ ਕਿਤੇ ਸਾਡੀ ਇੰਡਸਟਰੀ ਨੂੰ ਜਾਂ ਸਾਡੇ ਆਉਣ ਵਾਲੇ ਕਲਾਕਾਰਾਂ ਨੂੰ ਕਿ ਜੇ ਅਸੀਂ ਸੇਫ ਨਹੀਂ ਹੈਗੇ ਹਾਂ ਸੋ ਵਾਟ ਇਜ਼ ਦ ਪੁਆਇੰਟ। ਸੋ ਆਈ ਬਿਲੀਵ ਦੈਟ ਇੰਡੀਅਨ ਗਵਰਨਮੈਂਟ ਇਜ਼ ਆਲਸੋ ਪੁਟਿੰਗ ਅ ਲੋਟ ਆਫ ਐਫਰਟ ਕਿ ਇਸ ਚੀਜ਼ ਨੂੰ ਸਾਂਭਿਆ ਜਾਵੇ, ਇਸ ਨੂੰ ਫੈਲਾਇਆ ਨਾ ਜਾਵੇ ਕਿ ਗੈਂਗਬਾਜ਼ੀ ਜਾਂ ਇੱਕ ਸਰਟਨ ਸਟ੍ਰੈਟਜੀ ਨਾਲ ਬਣਾਈ ਜਾਵੇ ਕਿ ਬਿਕੋਜ਼ ਇਹ ਕਲਾਕਾਰ ਸੀਗੇ। ਇਹ ਅਸੀਂ ਬਹੁਤ ਵਾਰੀ ਪਹਿਲਾਂ ਵੀ ਦੇਖੇ ਹੈ ਕਿ ਬਹੁਤ ਕੰਟਰੋਵਰਸ਼ੀਅਲ ਗਾਣੇ ਪਹਿਲਾਂ ਵੀ ਬਣਦੇ ਆਏ ਨੇ, ਸ਼ਾਇਦ ਬਣਦੇ ਵੀ ਰਹਿਣਗੇ, ਬਟ ਇਸ ਤਰ੍ਹਾਂ ਦਾ ਹਾਦਸਾ ਕਦੀ ਇੰਨੇ ਲੈਵਲ ਦਾ ਹੋਇਆ ਨਹੀਂ। ਸੋ ਆਈ ਬਿਲੀਵ ਦੈਟ ਦੁੱਖ ਸਾਰਿਆਂ ਨੂੰ ਹੈਗਾ, ਸਾਨੂੰ ਵੀ ਹੈਗਾ। ਉਹਨਾਂ ਦੇ ਪੇਰੈਂਟਸ ਵੱਲੋਂ ਤੇ ਬਹੁਤ ਹੀ ਜ਼ਿਆਦਾ ਦੁੱਖ ਹੈ ਬਿਕੋਜ਼ ਇੱਕੋ ਇੱਕ ਉਹਨਾਂ ਦਾ ਬੱਚਾ ਸੀਗਾ, ਬਹੁਤ ਹੀ ਯੰਗ ਏਜ ਸੀਗੀ ਅਤੇ ਪੇਰੈਂਟਸ, बट माई प्रेयर्स आर विद द फैमिली एंड होपफुली परमात्मा उन्होंने शांति बख्शे। बहुत खुशी हुई कि इस फिल्म फेस्टिवल में जो बहुत बड़ा प्लेटफॉर्म है और बहुत लोग आ रहे हैं, बहुत एक्टर आ रहे हैं और फिल्म मेकर आ रहे हैं, बहुत खुशी सबसे मिलकर और बहुत अच्छा लगा। यही हमारा बदकिस्मती है कि इतना साल हुआ है हमारे मुल्क में बहुत हालत ख़राब है, लेकिन फिर भी हम जिंदा है, हमारा मुल्क ज़िंदा है, काम कर रहे हैं, ट्राई करें कि बहुत सख्त सिचुएशन में है। अब 1 साल से तो सब कुछ ख़त्म हो गया, सिनेमा क्लोज़ हो गए और सारे हमारे जो आर्टिस्ट हैं वो बाहर गए, लेकिन फिर भी हम ट्राई करते हैं क्योंकि जब तक हौसला हो, जब तक लगन हो तो हम बनाते रहेंगे और बताएंगे लोगों को और हमारे मुल्क को नहीं क्या बोलते हैं कि ये वॉर जो उस तरीके से आ रहा है उसका बता रहे हैं कि हम जिंदा हैं और हम काम करेंगे और अपना मुल्क को जहाँ भी रहेंगे उसका झंडा बुलंद रखेंगे। ਸਾਡੀ ਮੂਵੀ ਦਾ ਹੈਗਾ ਕੋਕਲੈਸ ਐਂਡ ਆਰ ਡਾਇਰੈਕਟਰ ਡਿਡ ਐਨ ਅਮੇਜ਼ਿੰਗ ਜੌਬ। ਬਹੁਤ ਸੋਹਣੀ ਮੂਵੀ ਹੈਗੀ ਹੈ, ਤੁਹਾਨੂੰ ਦੇਖਣੀ ਚਾਹੀਦੀ ਹੈ। ਕੱਲ੍ਹ ਨੂੰ ਪਲੇ ਕਰ ਰਹੀ ਹੈ 1 ਵਜੇ। ਮੈਂ ਇਹਦੀ ਮੰਮੀ ਪਲੇ ਕਰਦੀ ਆ ਅਤੇ ਸਾਡੀ ਮੂਵੀ ਹੈਗੀ ਆ ਬਹੁਤ ਸੈਂਸਿਟਿਵ ਇਸ਼ੂ ਆ ਸਾਡੇ ਕਲਚਰ ਦਾ, ਡੋਮੈਸਟਿਕ ਅਬਿਊਜ਼, ਕਿ ਮੇਰਾ ਪਤੀ ਦਾਰੂ ਪੀ ਕੇ ਘਰ ਆ ਜਾਂਦਾ ਰੋਜ਼ ਅਤੇ ਸਾਡੀ ਲੜਾਈ ਝਗੜੇ ਬਹੁਤ ਹੁੰਦੇ ਆ ਰੋਜ਼, ਅਤੇ ਇਹਦੇ 'ਤੇ ਵੀ ਇੰਪਰੈਸ਼ਨ ਪੈਂਦਾ ਆ ਅਤੇ ਇਹ ਬਹੁਤ ਸੋਚ ਰਿਹਾ ਕਿ like you can tell them a little bit about your character. Yeah, absolutely. I mean, it's a topic that most of us unfortunately have kind of come into contact with and have dealt with, but it's interesting because I play a son who is at a unique, interesting age, who's very impressionable, but has a sort of conflicting relationship with his father because of the things he's doing, especially to his mom.
And so I think he's having to sort of deal with that and then deal with sort of the loss of his father, and how that sort of changes him and changes his sort of trajectory. And I don't want to give too much away in the movie, but it's interesting how it comes full circle, and he's sort of able to make peace with certain things that have happened, but also know that there's an opportunity for him to really take the right path and sort of course correct and do the right things to take care of his mother and sort of be really the right kind of man, for the house. So that's I'm really just happy that I got to be part of this project. ਜਿੱਦਾਂ ਇਹ ਕਹਿ ਸੀ ਬੜਾ ਸੈਂਸਿਟਿਵ ਇਸ਼ੂ ਹੈ, ਸਾਰਿਆਂ ਨੇ ਦੇਖਿਆ ਹੋਏਗਾ, ਸੁਣਿਆ ਹੋਏਗਾ, ਕਿ ਕੋਈ ਜਾਣਦਾ ਹੋਏਗਾ ਕਿ ਇੱਦਾਂ ਉਹਨਾਂ ਦੇ ਘਰ ਘਰ ਦੀ ਗੱਲ ਹੁੰਦੀ ਹੈ ਜੀ, ਪਰ ਅਸੀਂ ਘਰ ਘਰ ਦੀ ਗੱਲ ਘਰ 'ਚ ਹੀ ਰੱਖ ਦਿੰਦੇ ਹਾਂ, ਕੋਈ ਸਾਨੂੰ ਦੱਸੇ ਤੇ ਮੈਨੂੰ ਸੀਗਾ ਕਿ ਲੋਕਾਂ ਨੂੰ ਦਿਖਾਈਏ, ਕਿਉਂਕਿ ਉਹ ਵੀ ਜਾਗਰੂਕ ਹੋਣ ਤੇ ਕਹਿਣ ਕਿ ਹਾਂ ਅਸੀਂ ਵੀ ਅੱਗੇ ਆ ਕੇ ਬੋਲੀਏ, ਜਾਂ ਕੋਈ ਸਾਡੇ ਕੋਲ ਆ ਕੇ ਮਦਦ ਲੈਣਾ ਚਾਹੇ, ਤੁਸੀਂ ਨਾ ਕਹੋ ਨਾ ਕਿ ਹਾਂ ਮੇਰੇ ਘਰ ਦਾ ਮਾਮਲਾ ਨਹੀਂ ਹੈਗਾ, ਮੈਂ ਦਾਖਲ ਨਹੀਂ ਲੈਣਾ, ਪਰ ਤੁਸੀਂ ਉਹਨਾਂ ਦੀ ਹੈਲਪ ਕਰੋ, ਕਿਉਂਕਿ ਤੁਸੀਂ ਨਹੀਂ ਕਰੋਗੇ ਤੇ ਅੱਗੇ ਕਮਿਊਨਿਟੀ ਵੀ ਨਹੀਂ ਕਰੇਗੀ। ਇਹ ਬਸ ਇਹ ਕੋਸ਼ਿਸ਼ ਹੈ ਸਾਡੀ, ਲੋਕੀ ਦੇਖਣ ਤੇ ਸਮਝਣ ਕਿ ਅਗਲੀ ਜਨਰੇਸ਼ਨ ਵੀ ਸੋਚੇ ਕਿ ਅਸੀਂ ਵੀ ਕਿਸ ਤਰ੍ਹਾਂ ਦਾ ਘਰ ਦਾ ਮਾਹੌਲ ਬਣਾਉਣਾ ਚਾਹੁੰਦੇ ਹਾਂ। ਇਹਦੇ ਤੋਂ ਅੱਗੇ ਕੀ ਪਲਾਨਸ ਨੇ ਜੀ, ਮੂਵੀਜ਼ ਹੋਰ ਕਿਹੜੇ ਸਬਜੈਕਟ ਨੇ ਜਿਨ੍ਹਾਂ ਨੂੰ ਟੱਚ ਕਰਨਾ ਚਾਹੋਗੇ? ਅਗਲੀ ਮੇਰੀ ਇੱਕ ਹੈਗੀ ਹੈ 9/11 ਦੇ ਨੇੜੇ ਤੇ ਰਿਹਾ, ਕਿ ਜੋ ਸਾਡੇ ਕਮਿਊਨਿਟੀ ਨਾਲ ਹੋਇਆ ਸੀਗਾ, ਜੋ ਬੱਚੇ ਅਮਰੀਕਾ ਵੱਡੇ ਹੋਏ ਨੇ ਉਹਨਾਂ ਨੂੰ ਕੀ ਮੁਸ਼ਕਲਾਂ ਆਈਆਂ ਨੇ, ਉਹਦੀ ਅਜੇ ਕੋਸ਼ਿਸ਼ ਚੱਲ ਰਹੀ ਹੈ। I know what happened in New York City with what happened to the South, or ਸਾਡੇ community ਚ ਪੰਜਾਬੀ ਜਨਾਨੀ ਨੇ ਜਿੰਨੀ ਆਪਣੀ ਲਾਈਫ ਲੈ ਲਈ ਹੈ, it's really sad, but ਜੇ ਤੁਹਾਡੇ ਘਰ ਚ ਲੜਾਈ ਹੁੰਦੀ ਆ and you're being verbally abused, man or woman, child, and you're seeing verbal abuse happen at your house, go to the authorities. ਕਿਸੇ ਨੂੰ ਆਪਣੇ ਘਰ ਚ ਨਹੀਂ ਰਹਿਣੀ ਚਾਹੀਦੀ। ਜੇ ਤੁਹਾਨੂੰ ਆਪਣੇ ਘਰ 'ਚ ਪਰੇਸ਼ਾਨ ਹੋ ਰਹੇ ਹੋ, ਤੁਸੀਂ ਤੁਹਾਨੂੰ ਘਰ ਜਾਣ ਨੂੰ ਡਰ ਲੱਗ ਰਿਹਾ ਆ, ਤੁਸੀਂ ਕਿਸ ਨੂੰ ਦੱਸੋ, ਸਾਡੀ ਕਮਿਊਨਿਟੀ 'ਚ ਗੁਰਦੁਆਰੇ ਜਾਓ ਜਾਂ ਕਿਸ ਨੂੰ ਦੱਸੋ, ਕਿਉਂਕਿ ਸਾਡੀਆਂ ਔਰਤਾਂ ਨੂੰ ਔਰ ਸਾਡੇ ਆਦਮੀਆਂ ਨੂੰ ਵੀ ਘਰ 'ਚ ਹੁੰਦੀ ਹੈ ਵਰਬਲ ਅਬਿਊਜ਼, ਅਤੇ ਅਸੀਂ ਇਹੋ ਜਿਹੀਆਂ ਗੱਲਾਂ ਸਾਡੀ ਕਮਿਊਨਿਟੀ 'ਚ ਕਰਦੇ ਨਹੀਂ ਹੈਗੇ। ਅਸੀਂ ਜੇ ਸੈਕਸ ਦੀ ਗੱਲ ਨਹੀਂ ਕਰਦੇ, ਬॉयਫ੍ਰੈਂਡ ਗਰਲਫ੍ਰੈਂਡ ਦੀ ਗੱਲ ਨਹੀਂ ਕਰਦੇ, ਅਸੀਂ ਚੁੱਪ-ਚਾਪ ਰਹਿੰਦੇ ਹਾਂ ਇਹ ਚੀਜ਼ਾਂ ਨੂੰ। ਪਰ ਸਾਨੂੰ ਜਦੋਂ ਅਸੀਂ ਆਪਣੀਆਂ ਐਨਕਾਂ ਪਾ ਲੈਂਦੇ ਹਾਂ ਔਰ ਸੋਚਦੇ ਹਾਂ ਕਿ ਸਾਡੀ ਕਮਿਊਨਿਟੀ 'ਚ ਹੁੰਦਾ ਨਹੀਂਗਾ, ਲੋਕੀ ਆਪਣੀ ਜਾਨ ਲੈ ਲੈਂਦੇ ਆ, ਔਰ ਇਹ ਗੱਲ ਗਲਤ ਆ। ਚੁੱਪ ਨਹੀਂ ਰਹਿਣਾ ਚਾਹੀਦਾ। ਜੇ ਤੁਹਾਡੇ ਘਰ 'ਚ ਕੁਝ ਹੋ ਰਿਹਾ, ਕੋਈ ਕਿਸ ਨੂੰ ਗਲਤ ਕਰ ਰਿਹਾ ਆ, ਗੋ ਟੂ ਦੀ ਅਥਾਰਟੀਜ਼। ਅਸੀਂ ਕੰਪੀਟੀਟਰ ਇਹ ਹੈਗੀ ਆ, ਜਿਵੇਂ ਹਰੇਕ ਸਾਊਥ ਏਸ਼ੀਅਨ ਪਰਿਵਾਰਾਂ ਦੀ ਘਰ ਦੀ ਕਹਾਣੀ ਆ, ਅਤੇ ਇਹਦੇ ਵਿੱਚ ਇਹੀ ਦਿਖਾਇਆ ਗਿਆ ਹੈਗਾ ਕਿਵੇਂ ਵੀ ਸੁਸਾਇਟੀ ਦਾ ਤੁਹਾਡੇ ਉੱਤੇ ਕਿੰਨਾ ਪ੍ਰੈਸ਼ਰ ਰਹਿੰਦਾ, ਲੋਕ ਕੀ ਕਹਿਣਗੇ ਉਹਦੇ ਉੱਤੇ ਇਹ ਸਾਰਾ ਕੁਝ ਦਰਸਾਇਆ ਗਿਆ ਹੈਗਾ। ਅਤੇ ਜਿਵੇਂ ਇਹ ਮੇਰੀ ਆਪ ਦੀ ਵੀ ਕਹਾਣੀ ਹੈਗੀ ਆ, ਜਦ ਮੇਰੇ ਬੇਟਾ ਗਰੋ ਹੋ ਰਿਹਾ ਸੀਗਾ, ਸੇਮ ਪ੍ਰੋਬਲਮ ਆਉਂਦੀ ਹੈ ਹਰੇਕ ਮਾਂ ਨੂੰ, ਅਤੇ ਦਲਵੀਰ ਮੇਰਾ ਡਾਇਰੈਕਟਰ, ਇਹਨੇ ਮੈਨੂੰ ਜਦ ਸਕ੍ਰਿਪਟ ਦਿੱਤੀ ਅਤੇ ਮੈਂ ਪੜ੍ਹੀ, ਮੈਂ ਰਾਈਟ ਵੇ ਰੈਡੀ ਹੋ ਗਈ ਕਿ ਹਾਂ ਮੈਂ ਇਹ ਐਕਟਿੰਗ ਕਰਨੀ ਆ, ਅਤੇ ਬੜੀ ਚੰਗੀ ਪਿਕਚਰ ਬਣੀ ਹੈ ਔਰ ਅਸੀਂ ਇੱਥੇ ਪਹੁੰਚੇ ਹੋਏ ਹਾਂ। So Competitors about it's a story between a mother and son, and it's a story about acceptance, and there's a few main themes that we keep kind of reiterating is what will people think, and the mom is kind of grappling with that and basically saying is either she lets go of that and accepts her son for what he is and lets him chase a career that's not culturally accepted, and I think the story kind of draws on that, and yeah, that's kind of what's it about. Yeah. So I think for my next stuff, I'm really interested in like action genre, so definitely something with like thriller action, but yeah, I have something in the works right now that is something still in the South Asian community, a story about a brown boy. So it's gonna be I don't want to give too many things away about it, but yeah, it's gonna be something around there. Yeah. My film is called The Chase, and I'm actually here because IFSA financed the film. I'm one of the 5 recipients of IFSA's inaugural talent fund, and I'm just really happy that they're supporting South Asian filmmakers in Canada. So I actually saw the open call for the talent fund last year, and I decided to apply. I'm a filmmaker. I've been producing for many years, and
I applied as a director, and I was chosen as a part of a group of 5 other filmmakers to tell the story and make this film. I've been a filmmaker for over 10 years. I do work mostly as a producer. This was one of my first times directing, and yes, I will continue to make films, and it's really great that IFSA gave people a platform to be able to make the films. You know, they have this festival for people to premiere their films, and that's really great, but this is the first year they actually financed films, and I think that's really wonderful. हाँ जी, सब तो पहले सब सत श्री अकाल नमस्कार और आदाब। आज ਅਸੀਂ ਇਕੱਠੇ ਹੋਏ ਇੱਥੇ IFSA Film Festival, and Sunny Gill and his team have done a wonderful job. ਦੇਖੋ 2 ਸਾਲ ਬਾਅਦ ਅਸੀਂ ਫਿਰ ਵੀ ਇਕੱਠੇ ਹੋਈ ਹੈ, ਬਹੁਤ ਦੇਰ ਬਾਅਦ ਅਸੀਂ ਬੜੇ ਖੁਸ਼ੀ ਨਾਲ ਅਸੀਂ ਸਾਰੇ ਬਹੁਤ ਰੌਣਕ ਇੱਥੇ ਲੱਗੀ ਹੋਈ ਹੈ। ਕਾਫੀ ਵੱਡੇ ਮਤਲਬ ਅਸੀਂ ਚਾਹੁੰਦੇ ਕਿ ਮੂਵੀਜ਼ ਹੋਰ ਬਣ ਕੇ ਇੱਥੇ ਕੈਨੇਡਾ ਦੇ ਵਿੱਚ ਸਪੈਸ਼ਲੀ ਓਨਟਾਰੀਓ ਦੇ ਵਿੱਚ ਅਸੀਂ ਐਜ਼ ਅ ਗਵਰਨਮੈਂਟ ਅਸੀਂ ਮਿਨਿਸਟਰੀਅਲ ਜ਼ੋਨਿੰਗ ਆਰਡਰ ਦਿੱਤੇ ਸੀ ਮਿਸੀਸਾਗਾ ਨੂੰ ਤਾਂ ਕਿ ਉਹ ਫਿਲਮ ਸੈੱਟ ਬਹੁਤ ਵੱਡਾ ਬਣੇ। ਐਂਡ ਜਦੋਂ ਇਹ ਹੋ ਗਏ ਅਸੀਂ ਹੁਣ ਬਾਲੀਵੁੱਡ ਤੇ ਬਾਕੀ ਸਾਰਾ ਜਗ੍ਹਾ ਅਸੀਂ ਉਹਨਾਂ ਨੂੰ ਕਹਿ ਰਹੀ ਹੈ ਇੱਥੇ ਆ ਕੇ ਬਣਾ ਲਓ, ਇੱਥੇ ਪ੍ਰੋਡਿਊਸ ਕਰੋ। ਸਾਡੇ ਕੋਲ ਪੂਰੇ ਲੋਕਲ ਟੈਲੈਂਟ ਵੀ ਹੈਗੇ ਆ, ਇਨਕਲੂਡਿੰਗ ਐਕਟਰਸ, ਆਡੀਓ ਵਿਜ਼ੂਅਲ, ਫਿਲਮ ਸੈਟਸ, ਯੂ ਨੇਮ ਇਟ, ਐਵਰੀਥਿੰਗ ਵੀ ਹੈਵ ਹੇਅਰ। ਸੋ ਅਸੀਂ ਬਹੁਤ ਬੇਨਤੀ ਕਰ ਰਹੀ ਹੈ ਤੁਸੀਂ ਭਾਵੇਂ ਬਾਲੀਵੁੱਡ, ਯੂਰਪ, ਜਿੱਥੇ ਵੀ ਤੁਸੀਂ ਹੈਗੇ ਅਮਰੀਕਾ, ਇੱਥੇ ਆਓ, ਮੂਵੀ ਇੱਥੇ ਬਣਾਓ, ਯੂਟੀਲਾਈਜ਼ ਕਰੋ। ਟੈਕਸ ਕ੍ਰੈਡਿਟਸ ਵੀ ਹੈਗੇ ਆ, ਐਂਡ ਇਟਸ ਐਕਸਾਈਟਿੰਗ, ਐਂਡ ਆਮ ਰੀਅਲੀ happy that we're able to do this today and bring so many wonderful people together. Just imagine films were not being made at the pace that they usually made, especially in Bollywood. Bollywood, the Hazara movie har saal ch karti hai, but ithe because we had to wear masks, because we couldn't get together, we had to keep a safe distance, so it was on hold for almost 2 years. But now look at us all. We're all here in person, without masks, getting together and enjoying once again this great film festival. ਅੱਜ ਆਪਣਾ ਫਿਲਮ ਫੈਸਟੀਵਲ ਆ, ਕਾਫੀ ਰੌਣਕਾਂ ਲੱਗੀਆਂ ਆ, ਰੀਲੀ ਇੰਜੋਏਫੁਲ। ਬਾਕੀ ਜਿੱਦਾਂ MP ਮੀਨਾ ਜੀ ਨੇ ਕਿਹਾ, ਉਹ ਦਿਨ ਦੂਰ ਨਹੀਂ ਜਦੋਂ ਕੈਨੇਡਾ ਵਿੱਚ ਫਿਲਮਾਂ ਬਣ ਗਈਆਂ, ਸ਼ੁਰੂ ਹੋਈਆਂ ਆ। ਦੇਖੋ ਆਪਾਂ ਕੋਲ ਟੋਰਾਂਟੋ, ਜੰਟੇਰੀਓ 'ਚ ਕਿੰਨੀ ਅੱਛਾ ਆਪਣਾ ਕੋਲ ਬੇਸ ਹੈ, ਨੈਗਰਾ ਫਾਲ ਹੈ, ਨੈਚੁਰਲ ਸੀਐਨ ਟਾਵਰ ਹੈ, ਲੇਕ ਦਾ ਅੱਛਾ ਏਰੀਆ, ਔਰ ਆਈ ਥਿੰਕ ਹੁਨਰ ਹੈ, ਔਰ ਰਿਸੋਰਸਿਸ ਹੈ। ਵੈਨਕੂਵਰ ਚੱਲ ਜਾਓ, ਕਿਸੇ ਨੂੰ ਕੁਐਸਚਨ ਲੱਗਦਾ। ਸੋ ਆਈ ਵੁੱਡ ਸੇ ਮੈਂ ਫੈਡਰਲ ਗੌਰਮੈਂਟ ਨੂੰ ਵੀ ਇਹ ਅਪੀਲ ਕਰਾਂਗਾ ਇਸ ਚੀਜ਼ ਨੂੰ ਪ੍ਰਮੋਟ ਕਰਨ। ਉਹਦੇ ਨਾਲ ਆਪਣੀ ਸ਼ਾਨ ਹੀ ਬਣੇਗੀ ਕੈਨੇਡਾ ਗੌਰਮੈਂਟ ਦੀ, ਔਰ ਨਾਲ ਨਾਲ ਜਿੰਨੇ ਸੂਬੇ ਆ ਉੱਤੇ ਉਹਨਾਂ ਦਾ ਵੀ ਰਿਸੋਰਸ ਵਧਣਗੇ। ਸੋ ਆਈ ਥਿੰਕ ਇਟਸ ਵੰਡਰਫੁਲ। ਬਾਕੀ ਆਪਣੀ ਜਿਹੜੀ ਸਾਊਥ ਈਸਟ ਕਮਿਊਨਿਟੀ, ਭਾਰਤੀ ਕਮਿਊਨਿਟੀ ਆ, ਉਹਦੇ ਗੱਲ ਹੀ ਕਿਹਾ ਆ, ਆਪਾਂ ਮੋਸਲਾ ਕਿ ਜੰਗਲਾਂ ਵਿੱਚ ਜਾ ਕੇ ਉੱਥੇ ਹਰਿਆਲੀ ਕਰ ਦਈਦੀ ਆ ਜਾਂ ਉੱਥੇ ਸ਼ੋਭਾ ਲੈ ਜਾਂਦੀ ਆ। ਸੋ ਆਈ ਥਿੰਕ ਆਪਣੀ ਭਾਰਤੀ ਕਮਿਊਨਿਟੀ 'ਚ ਇਨਵੋਲਵ ਹੈ। ਸੋ ਇਹਦੇ ਨਾਲ ਆਈ ਥਿੰਕ ਵਨ ਸੈਕਿੰਡ ਉਹ ਦਿਨ ਦੂਰ ਨਹੀਂ। ਮੇਰੇ ਮੁਤਾਬਕ ਫਿਲਮਾਂ ਜਦੋਂ ਵੀ ਟੋਰਾਂਟੋ, ਵੈਨਕੂਵਰ ਵਗੈਰਾ ਹੋਰ ਬਣ ਗਈਆਂ, ਅਤੇ ਉਹਦੇ ਨਾਲ ਸਾਡੀ ਇਕਨੋਮੀ ਲਈ ਗੁੱਡ ਹੈ ਔਰ ਸਾਡੇ ਵਾਸਤੇ ਗੁੱਡ ਹੈ। ਅਤੇ ਇਹਦੇ ਨਾਲ ਮੈਂ ਆਪ ਜੀ ਦਾ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਇਸ ਸ਼ੁਭ ਦਿਨ 'ਤੇ। ਪਰਮਾਤਮਾ ਕਿਰਪਾ ਕਰੇ ਇਸ ਤਰ੍ਹਾਂ ਰੌਣਕਾਂ ਲੱਗੀਆਂ ਰਹਿਣ। Thank you. My movie is a short film. It's about a father and son. It's a Sikh family. After the dad's wife dies, they start seeing a shadow around the house. So it's kind of a David Lynch creepy surreal film that takes place with a Sikh family. So it's not, you know what I'm going to say, it's not truly Punjabi. It's more like a weird film about a Sikh family. I'm Sikh myself, and I was raised very Canadian. So I'm trying to show like how I was raised, because my dad never wore a turban but never made me wear a turban. I tried to show like my world, which is very like Punjabi but not really Punjabi, because I grew up very Canadian. So I try to mishmash these two worlds together, you know. So my dad kind of looked like you a little bit. You kind of look like you. I'm not even joking. You could be my dad. Yeah, great to be here at IFSA. This is an iconic event celebrating film talent. Kudos to Sunny and his team. This is an event that everyone looks forward to every year. Proud to be here. जी आज देखो तुसी सारे जाने बड़े हम के पहुँच रहे हैगे इट्स 11th फिल्म फेस्टिवल हैगा नॉर्दर्न अमेरिका दा सब तो बड़ा फेस्टिवल आई नो लॉट्स ऑफ आर्टिस्ट आर कमिंग ऑल फ्रॉम द वर्ल्ड बड़ी एक्साइटमेंट हैगी है शबाना आजमी जवेद अख्तर साहब कल उन्होंने इफ्सा का लॉन्च किया तो 120 फिल्मां जड़ियां दिखाई जानियां मल्टीपल लैंग्वेजेस दे विच सो वी आर ऑल हियर जिहड़ा अज दा गाला हैगा बहुत लोग पहुँच चुके हैं बहुत होर आर्टिस्ट पहुँच रहे हैं एंड दैन वन थिंग जी कि मैं बड़ी एक्साइटमेंट देखी जा रही है कि यूथ को अंगेज कर रहे हैं थ्रू वर्कशॉप्स
ਜਿਵੇਂ ਸ਼ਿਵਾਨਾ ਆਜ਼ਮੀ ਜੀ ਵਰਕਸ਼ਾਪਸ ਦੇ ਰਹੇ ਹੈਗੇ ਆ ਸੋ ਯੂਥ ਜਿਹੜਾ ਬਹੁਤ ਕੁਝ ਲਰਨ ਕਰੇਗਾ ਇਹ ਵਰਲਡ ਆਈਕਨਸ ਤੋਂ ਜਿਹੜੇ ਜਾਵੇਦ ਅਖਤਰ ਸਾਹਿਬ ਸ਼ਿਵਾਨਾ ਆਜ਼ਮੀ ਐਂਡ ਦੈਨ ਮੈਨੀ ਮੋਰ ਦੇ ਆਰ ਡੂਇੰਗ ਦ ਵਰਕਸ਼ਾਪ ਦਿਸ ਇਜ਼ ਦ ਬੈਸਟ ਪਾਰਟ ਆਫ ਦੈਟ ਥੈਂਕ ਯੂ ਜਿਵੇਂ ਅੱਜ ਅਸੀਂ ਤੇ ਪਹੁੰਚੇ ਆ ਐਂਡ ਦਿਸ ਇਜ਼ ਬੜਾ ਬੈਸਟ ਪਲੇਟਫਾਰਮ ਹੈਗਾ ਸੋ ਐਜ਼ ਅ ਫੈਡਰਲ ਲੈਵਲ ਇਹਨਾਂ ਦਾ ਜਿਹੜਾ ਵੀ ਕੰਮ ਹੈ so they can come and then they showcasing and we are here to support ਜਿੰਨਾ ਵੀ ਜਿਹੜਾ ਸਨੀ ਗਿੱਲ ਐਂਡ ਦੇਅਰ ਉਹਨਾਂ ਦੀ ਜਿਹੜੀ ਅਫਸਰ ਦੀ ਟੀਮ ਹੈ ਬਹੁਤ ਵਧੀਆ ਕੰਮ ਕਰ ਰਹੀ ਹੈਗੀ ਹੈ ਟੂਰਿਜ਼ਮ ਨੂੰ ਪ੍ਰਮੋਟ ਕਰਨ ਵਾਸਤੇ ਜੇ ਤੁਸੀਂ ਦੇਖੋ ਤੇ ਕਾਫੀ ਜਿਹੜੇ ਸਟੈਪਸ ਚੁੱਕੇ ਜਾ ਰਹੇ ਆ ਫੈਡਰਲ ਸਰਕਾਰ ਵੱਲੋਂ ਵੀ ਪ੍ਰੋਵਿੰਸ਼ਲ ਸਰਕਾਰਾਂ ਵੀ ਸਾਰੀਆਂ ਸਰਕਾਰਾਂ ਕੰਮ ਕਰਦੀਆਂ ਪਰ ਫੈਡਰਲ ਸਰਕਾਰ ਵੱਲੋਂ ਵੀ ਟੂਰਿਜ਼ਮ ਇੰਡਸਟਰੀ ਨੂੰ ਇੰਪਰੂਵ ਕਰਨ ਵਾਸਤੇ ਕੁਝ ਜਿਹੜੇ ਚੰਗੇ ਸਟੈਪਸ ਜਿਹੜੇ ਚੁੱਕੇ ਜਾ ਰਹੇ ਆ ਡੈਫੀਨੇਟਲੀ ਜਿਹੜਾ ਅੱਜ ਦਾ ਇਫਸਾ ਜਿਹੜਾ ਇਹ ਵੀ ਪ੍ਰਾਈਮ ਐਗਜ਼ਾਮਪਲ ਹੈਗੀ ਆ ਇਹ ਮੂਵੀਜ਼ ਨੂੰ ਪ੍ਰਮੋਟ ਕਰਨ ਦੀ ਆਰਟਿਸਟ ਨੂੰ ਪ੍ਰਮੋਟ ਕਰਨ ਦੀ ਸੋ ਆਈ ਥਿੰਕ ਵੀ ਆਰ ਆਲ ਹੇਅਰ ਟੂ ਸਪੋਰਟ ਦੈਮ